लर्निंग एंड टीचिंग वेरी इंपॉर्टेंट टॉपिक। वेलकम स्टूडेंट्स, तुहाडा बहुत बहुत स्वागत है तुहाडे अपने यूट्यूब चैनल पर। अज की इस वीडियो दे विच आपां करन जा रहे हैं जी एनटीटी प्री प्राइमरी पोस्टों के लिए लर्निंग एंड टीचिंग वेरी इंपॉर्टेंट टॉपिक। प्लीज़ वीडियो नूं एंड तक जरूर देखना जी। आओ शुरू करते हैं। अपना फस्ट क्वेश्चन है, प्री प्राइमरी सिक्ख्या विच अध्यापन का मुख भाग कहड़ा है? विच इज़ द मेन कॉम्पोनेंट ऑफ पैडागोजी इन प्राइमरी एजुकेशन? तो अपना इस क्वेश्चन का राइट आंसर है जी ऑप्शन डी उपरोक्त सारिया ऑप्शन बिल्कुल करैक्ट ने। प्री प्राइमरी सिक्ख्या विच अध्यापन के जिहड़े भाग ने वह हैगे ने जी खेड अनुभव द्वारा सीखण आले दुआले का वातावरण। इस तरह ये सारे ही जिहड़ियां ऑप्शनस ने बिल्कुल करैक्ट ने। अपनी ऑप्शन डी बिल्कुल करैक्ट है जी। नैक्सट क्वेश्चन लेंदे हाँ जी, अजिहा सीखण जिस विच बच्चे छोटे जिहे ग्रुप विच सांझे उद्देश की प्राप्ति लई रल मिल के कार्य करते हैं। अ फॉर्म ऑफ समॉल ग्रुप लर्निंग दैट इनवॉल्व चिल्ड्रन वर्किंग टूगैदर टू अचीव अ कॉमन गोल। तो अपना इस क्वेश्चन का सही उत्तर है जी ऑप्शन सी सहयोगी सीखण कोऑपरेटिव लर्निंग कहा जाता है जी। इस दे विच छोटे बच्चे ग्रुप के सांझे उद्देश की प्राप्ति लई रल मिल के कार्य करते हैं। इस क्वेश्चन के अकॉर्डिंग अपनी ऑप्शन सी करैक्ट है जी। अगला प्रश्न लेंदे हाँ जी, यह एक सह अध्यापन विधि की किस्म है जिस विच हर एक अध्यापक बच्चों के छोटे ग्रुप में वख वख विषय वस्तु पढ़ाता है। दिस इज़ अ को टीचिंग अप्रोच दैट ईच टीचर टीचिज अ डिफरेंट कंटेंट टू अ समॉल ग्रुप ऑफ चिल्ड्रन। तो अपना इस क्वेश्चन का सही उत्तर है जी ऑप्शन सी स्टेशन अध्यापन कहा जाता है जी इसनों स्टेशन टीचिंग। इस दे विच यह एक सह अध्यापन की जिहड़ी विधि है जी किस्म है उसकी को टीचिंग अप्रोच की एक टाइप है। इस दे विच हर एक अध्यापक बच्चों के छोटे ग्रुप में वख वख विषय वस्तु पढ़ाता है जी अलग अलग कंटेंट करवाता है। इस क्वेश्चन के अकॉर्डिंग अपनी ऑप्शन सी करैक्ट है जी। अगला प्रश्न लेंदे हाँ जी, भाषा की शुरुआती जमातों में बच्चों को चित्र बनाने में उत्साहित करना सही रहता है क्योंकि इट इज़ एप्रोप्रिएट टू एनकरेज चिल्ड्रन टू ड्रॉ पिक्चर्स इन प्री प्राइमरी लैंग्वेज क्लासेस बिकॉज। इस क्वेश्चन का अपना सही उत्तर है जी ऑप्शन डी ए और सी दोवें जिहड़ियां ऑप्शनस ने बिल्कुल करैक्ट ने। बच्चे चित्रां दे नाल अपने विचार सांझे कर सकते हैं। अध्यापक बच्चों के बनाए चित्रां ते गल करके उन्हां दे विचारां नूं लिख सकेगा। इस तरह बच्चों को पता लगेगा कि आपां जिहड़े विचार ने उह लिख के भी सांझे कर सकते हैं। इस क्वेश्चन के अकॉर्डिंग अपनी ऑप्शन डी बिल्कुल करैक्ट है जी। फ्रेंड्स, जेकर वीडियो वधिया लग रही हो तां प्लीज़ इसनों लाइक ते शेयर जरूर करना जी। अपना नैक्सट क्वेश्चन है, प्री प्राइमरी बच्चों नूं वस्तुआं दे भार नूं वधदे जां घटदे क्रम विच लगाउणा सिखाउण लई इक अध्यापक उहनां नूं किस तरह का सवाल नहीं पुछेगा? विच टाइप ऑफ क्वेश्चनस विल अ टीचर पोज टू द प्री प्राइमरी चिल्ड्रन टू टीच दैम हाउ टू अरेंज द आइटम्स इन असेंडिंग और डिसेंडिंग ऑर्डर अकॉर्डिंग टू देयर वेट। तो अपना इस क्वेश्चन का सही उत्तर है जी ऑप्शन सी लाल गेंद हरी गेंद तो किन्नी भारी है। इस तरह का जिहड़ा क्वेश्चन है वह अध्यापक है जो नहीं पुछेगा। बाकी के क्वेश्चनस ने जोड़े अध्यापक पूछेगा जेकर उन्होंने वधदे जां घटदे क्रम के लगाना सिखाना है वस्तुओं के भार नूं। जिस तरह कि लाल गेंद नीली गेंद तो भारी है, कि हरी गेंद नीली गेंद तो हल्की है, जां फिर इन्हां सारियां विच्चों सब तो हल्की गेंद कि है। इस तरह के क्वेश्चनस ने जोड़े वो अध्यापक बच्चों को पोज करेगा। इस क्वेश्चन के अकॉर्डिंग अपनी ऑप्शन डी है सॉरी ऑप्शन सी बिल्कुल करैक्ट है जी। अपना नैक्सट क्वेश्चन लेंदे हाँ जी, जमात विच अजिहा स्थान जिथों बच्चों नूं एक खास तरह के विकास लई लोड़ींदी व्यवहारिक समगरी प्राप्त हुंदी है उसनों की कहा जाता है? डैश इज़ द एरिया विद इन द क्लासरूम वेयर चिल्ड्रन गैट हैंड्स ऑन मटीरियल रिलेटड टू अ स्पैसीफिक डोमेन ऑफ डिवेलपमेंट। उस स्थान नूं कहा जाता है जी सीखण केंद्र। इस क्वेश्चन के अकॉर्डिंग अपनी ऑप्शन डी करैक्ट है जी लर्निंग सेंटर कहा जाता है। जमात दे विच अजिहा स्थान जिथों बच्चों नूं एक खास तरह के विकास की लोड़ींदी जिहड़ी समगरी है वह प्राप्त हुंदी है उसनों सिखर केंद्र सीखण केंद्र कहा जाता है जी। इस क्वेश्चन के अकॉर्डिंग अपनी ऑप्शन डी करैक्ट है जी। अगला प्रश्न लेंदे हाँ, प्री प्राइमरी स्कूल विच बच्चों नूं किस द्वारा सीखण लई उत्साहित किया जाता है? वी एनकरेज चिल्ड्रन इन प्री स्कूल टू लर्न बाय। तो अपना इस क्वेश्चन का सही उत्तर है जी ऑप्शन सी उम्र अते विकास के मुताबिक खेड गतिविधियां अते समगरी है जिहड़ी
ਉਹ ਪ੍ਰਦਾਨ ਕਰਕੇ ਬੱਚਿਆਂ ਨੂੰ ਪ੍ਰੀ ਪ੍ਰਾਇਮਰੀ ਸਕੂਲ ਦੇ ਵਿੱਚ ਸਿੱਖਣ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ ਜੀ। ਇਸ ਤਰ੍ਹਾਂ ਆਪਸ਼ਨ ਸੀ ਕਰੈਕਟ ਹੈ ਦੋਸਤੋ। ਆਪਣਾ ਨੈਕਸਟ ਕੁਐਸਚਨ ਲੈਂਦੇ ਹਾਂ ਜੀ। ਪ੍ਰੀ ਪ੍ਰਾਇਮਰੀ ਸਿੱਖਿਆ ਟ੍ਰੇਨਿੰਗ ਪ੍ਰੋਗਰਾਮ ਵਿੱਚ ਸ਼ਾਮਿਲ ਹੋਣੇ ਚਾਹੀਦੇ ਹਨ। ਪ੍ਰੀ ਸਕੂਲ ਐਜੂਕੇਸ਼ਨ ਪ੍ਰੋਗਰਾਮ ਟ੍ਰੇਨਿੰਗ ਸ਼ੁੱਡ ਇਨਕਲੂਡ। ਇਸ ਕੁਐਸਚਨ ਦਾ ਸਹੀ ਉੱਤਰ ਹੈ ਜੀ ਆਪਸ਼ਨ ਬੀ। ਪ੍ਰੀ ਪ੍ਰਾਇਮਰੀ ਸਿੱਖਿਆ ਟ੍ਰੇਨਿੰਗ ਜਿਹੜਾ ਪ੍ਰੋਗਰਾਮ ਹੈ ਉਸਦੇ ਵਿੱਚ ਸ਼ਾਮਿਲ ਹੋਣੇ ਚਾਹੀਦੇ ਨੇ ਜੀ। ਪ੍ਰੀ ਪ੍ਰਾਇਮਰੀ ਸੌਰੀ ਇਸਦੇ ਆਪਣੇ ਆਪਸ਼ਨ ਬੀ ਕਰੈਕਟ ਹੈ ਜੀ। ਪ੍ਰੀ ਪ੍ਰਾਇਮਰੀ ਪਹਿਲੀ ਅਤੇ ਦੂਜੀ ਜਮਾਤ ਦੇ ਟੀਚਰ, ਇਹ ਜਿਹੜੇ ਪ੍ਰੀ ਸਕੂਲ ਐਜੂਕੇਸ਼ਨ ਪ੍ਰੋਗਰਾਮ ਟ੍ਰੇਨਿੰਗ ਦੇ ਵਿੱਚ ਇਹ ਟੀਚਰ ਨੇ ਜਿਹੜੇ ਉਹ ਇਨਕਲੂਡ ਹੋਣੇ ਚਾਹੀਦੇ ਨੇ। ਪ੍ਰੀ ਪ੍ਰਾਇਮਰੀ ਪਹਿਲੀ ਅਤੇ ਦੂਜੀ ਜਮਾਤ ਦੇ ਟੀਚਰ, ਇਸ ਤਰ੍ਹਾਂ ਆਪਸ਼ਨ ਬੀ ਕਰੈਕਟ ਹੈ ਜੀ। ਆਪਣਾ ਨੈਕਸਟ ਕੁਐਸਚਨ ਲੈਂਦੇ ਹਾਂ ਜੀ। ਪ੍ਰੀ ਪ੍ਰਾਇਮਰੀ ਸਿੱਖਿਆ ਵਿੱਚ ਮੁਲਾਂਕਣ ਕਿਸ ਨੂੰ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਦਾ ਹੈ? ਅਸੈਸਮੈਂਟ ਡਿਊਰਿੰਗ ਪ੍ਰੀ ਸਕੂਲ ਈਅਰਸ ਹੈਲਪਸ ਟੂ ਇਨਸ਼ੋਰ। ਤਾਂ ਆਪਣਾ ਰਾਈਟ ਆਨਸਰ ਹੈ ਜੀ ਆਪਸ਼ਨ ਡੀ ਉਪਰੋਕਤ ਸਾਰੇ। ਅਸੈਸਮੈਂਟ ਹੈ ਜਿਹੜੀ ਜੀ ਪ੍ਰੀ ਪ੍ਰਾਇਮਰੀ ਸਿੱਖਿਆ ਦੇ ਵਿੱਚ ਯਕੀਨੀ ਬਣਾਉਂਦੀ ਹੈ ਸੰਭਾਵੀ ਜਿਹੜੀਆਂ ਯੋਗਤਾਵਾਂ ਨੇ ਪੋਟੈਂਸ਼ੀਅਲ ਅਬਿਲਿਟੀਜ਼ ਨੇ ਉਹਨਾਂ ਨੂੰ ਇਨਸ਼ੋਰ ਕਰਦੀ ਹੈ। ਵਿਕਾਸ ਵਿੱਚ ਆ ਰਹੀਆਂ ਰੁਕਾਵਟਾਂ ਦੀ ਜਲਦੀ ਪਛਾਣ ਹੋ ਜਾਂਦੀ ਹੈ। ਵਿਸ਼ੇਸ਼ ਸਿੱਖਿਆ ਲੋੜਾਂ ਯਾਨੀ ਕਿ ਸਪੈਸ਼ਲ ਐਜੂਕੇਸ਼ਨ ਜਿਹੜੀਆਂ ਨੀਡਸ ਨੇ ਉਹਨਾਂ ਨੂੰ ਯਾਨੀ ਕਿ ਯਕੀਨੀ ਬਣਾਉਂਦੀ ਹੈ ਜੀ। ਇਸ ਤਰ੍ਹਾਂ ਇਸ ਕੁਐਸਚਨ ਦੇ ਅਕੋਰਡਿੰਗ ਆਪਣੀ ਆਪਸ਼ਨ ਡੀ ਕਰੈਕਟ ਹੈ ਜੀ। ਨੈਕਸਟ ਕੁਐਸਚਨ ਲੈਂਦੇ ਹਾਂ ਜੀ। ਛੋਟੇ ਬੱਚਿਆਂ ਦੀ ਖੇਡ ਵਿੱਚ ਨਿਰੀਖਣ ਅਤੇ ਮੁਲਾਂਕਣ ਕਰਨ ਲਈ ਕਿਹੜੀ ਤਕਨੀਕ ਦੀ ਲੋੜ ਹੁੰਦੀ ਹੈ? ਅਬਜ਼ਰਵੇਸ਼ਨ ਐਂਡ ਅਸੈਸਮੈਂਟ ਆਫ ਯੰਗ ਚਿਲਡਰਨਸ ਪਲੇ ਰਿਕੁਆਇਰਸ ਵਿੱਚ ਆਫ ਦਾ ਫੋਲੋਇੰਗ ਟੈਕਨੀਕਸ? ਇਸ ਕੁਐਸਚਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਡੀ ਉਪਰੋਕਤ ਸਾਰੀਆਂ ਜਿਹੜੀਆਂ ਆਪਸ਼ਨਸ ਨੇ ਉਹ ਕਰੈਕਟ ਨੇ। ਛੋਟੇ ਬੱਚਿਆਂ ਦੀ ਖੇਡ ਦੇ ਵਿੱਚ ਨਿਰੀਖਣ ਅਤੇ ਮੁਲਾਂਕਣ ਕਰਨ ਦੇ ਲਈ ਚੈੱਕਲਿਸਟ ਯੂਜ਼ ਕੀਤੇ ਜਾਂਦੇ ਨੇ, ਪੋਰਟਫੋਲੀਓ ਐਂਡ ਰੇਟਿੰਗ ਸਕੇਲ। ਇਸ ਤਰ੍ਹਾਂ ਆਪਣੀ ਆਪਸ਼ਨ ਡੀ ਕਰੈਕਟ ਹੈ ਜੀ। ਅਗਲਾ ਪ੍ਰਸ਼ਨ ਲੈਂਦੇ ਹਾਂ ਜੀ। ਜਦੋਂ ਪਹਿਲਾਂ ਪਹਿਲ ਬੱਚਿਆਂ ਵਿੱਚ ਭਾਸ਼ਾ ਦਾ ਵਿਕਾਸ ਹੋ ਰਿਹਾ ਹੁੰਦਾ ਤਾਂ ਪ੍ਰੀ ਪ੍ਰਾਇਮਰੀ ਅਧਿਆਪਕ ਨੂੰ ਕਿਸ 'ਤੇ ਫੋਕਸ ਕਰਨਾ ਚਾਹੀਦਾ ਹੈ? ਵੈਨ ਚਿਲਡਰਨ ਆਰ ਫਸਟ ਡਿਵੈਲਪਿੰਗ ਲੈਂਗੁਏਜ ਔਨ ਵਟ ਸ਼ੁੱਡ ਅਰਲੀ ਚਾਈਲਡਹੁੱਡ ਐਜੂਕੇਟਰ ਫੋਕਸ? ਤਾਂ ਆਪਣਾ ਰਾਈਟ ਆਨਸਰ ਹੈ ਜੀ ਆਪਸ਼ਨ ਏ। ਵਿਸ਼ਾ ਵਸਤੂ 'ਤੇ ਫੋਕਸ ਕਰਨਾ ਚਾਹੀਦਾ ਹੈ ਜੀ ਉਸ ਸਮੇਂ ਟੀਚਰ ਨੂੰ ਜਦੋਂ ਪਹਿਲਾਂ ਪਹਿਲ ਬੱਚਿਆਂ ਵਿੱਚ ਭਾਸ਼ਾ ਦਾ ਵਿਕਾਸ ਹੋ ਰਿਹਾ ਹੁੰਦਾ ਹੈ ਤਾਂ ਪ੍ਰੀ ਪ੍ਰਾਇਮਰੀ ਅਧਿਆਪਕ ਨੂੰ ਵਿਸ਼ਾ ਵਸਤੂ ਯਾਨੀ ਕਿ ਕੰਟੈਂਟ 'ਤੇ ਫੋਕਸ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਆਪਸ਼ਨ ਏ ਕਰੈਕਟ ਹੈ ਜੀ। ਫਰੈਂਡਸ, ਜੇਕਰ ਵੀਡੀਓ ਵਧੀਆ ਲੱਗ ਰਹੀ ਹੋਵੇ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਆਪਣਾ ਨੈਕਸਟ ਕੁਐਸਚਨ ਹੈ, ਅਜਿਹੀ ਵਿਧੀ ਜਿਹੜੀ ਬੱਚਿਆਂ ਨੂੰ ਮੌਕਾ ਪ੍ਰਦਾਨ ਕਰਦੀ ਹੈ ਕਿ ਉਹਨਾਂ ਨੂੰ ਕੀ, ਕਦੋਂ, ਕਿਸ ਥਾਂ 'ਤੇ, ਕਿਵੇਂ ਅਤੇ ਕਿੱਥੇ ਸਿੱਖਣਾ ਹੈ? ਐਨ ਅਪਰੋਚ ਟੂ ਲਰਨਿੰਗ ਦੈਟ ਗਿਵਸ ਚਿਲਡਰਨ ਫਲੈਕਸੀਬਿਲਿਟੀ ਐਂਡ ਚੋਇਸ ਓਵਰ ਵਟ, ਵੈਨ, ਐਟ ਵਟ ਪੇਸ, ਵੇਅਰ ਐਂਡ ਹਾਊ ਦੇ ਲਰਨ। ਤਾਂ ਇਸ ਤਰ੍ਹਾਂ ਦੀ ਲਰਨਿੰਗ ਨੂੰ ਕੀ ਕਿਹਾ ਜਾਂਦਾ ਹੈ ਜੀ? ਆਪਣਾ ਰਾਈਟ ਆਨਸਰ ਹੈ ਆਪਸ਼ਨ ਬੀ, ਓਪਨ ਲਰਨਿੰਗ ਕਿਹਾ ਜਾਂਦਾ ਹੈ ਜੀ ਉਸਨੂੰ। ਓਪਨ ਲਰਨਿੰਗ ਦੇ ਵਿੱਚ ਬੱਚਿਆਂ ਨੂੰ ਮੌਕਾ ਪ੍ਰਦਾਨ ਕੀਤਾ ਜਾਂਦਾ ਹੈ ਜੀ ਕਿ ਉਹਨਾਂ ਨੇ ਕੀ, ਕਦੋਂ, ਕਿਸ ਥਾਂ 'ਤੇ, ਕਿੱਥੇ ਅਤੇ ਕਿਵੇਂ ਸਿੱਖਣਾ ਹੈ। ਇਸ ਤਰ੍ਹਾਂ ਆਪਸ਼ਨ ਬੀ ਹੈ ਜਿਹੜੀ ਬਿਲਕੁਲ ਕਰੈਕਟ ਹੈ ਜੀ। ਆਪਣਾ ਨੈਕਸਟ ਕੁਐਸਚਨ ਲੈਂਦੇ ਹਾਂ ਜੀ। ਬੱਚਿਆਂ ਦੇ ਛੋਟੇ ਗਰੁੱਪ ਲਈ ਬੈਠਣ ਦੀ ਕਿਹੜੀ ਤਰਤੀਬ ਵਰਤੀ ਜਾਂਦੀ ਹੈ? ਔਰ ਸੀਟਿੰਗ ਅਰੇਂਜਮੈਂਟ ਦੈਟ ਇਜ਼ ਯੂਜ਼ਡ ਫੋਰ ਅ ਸਮਾਲ ਗਰੁੱਪ ਆਫ ਚਿਲਡਰਨ। ਤਾਂ ਆਪਣਾ ਰਾਈਟ ਆਨਸਰ ਹੈ ਜੀ ਆਪਸ਼ਨ ਬੀ, ਘੋੜੇ ਦੇ ਖੁਰ ਵਰਗਾ ਜਿਹੜਾ ਆਕਾਰ ਹੈ ਜੀ, ਹੋਰਸ ਸ਼ੂ ਆਕਾਰ ਹੈ ਜਿਹੜਾ, ਉਸਦੇ ਵਿੱਚ ਬੱਚਿਆਂ ਨੂੰ ਬਿਠਾਇਆ ਜਾਂਦਾ ਹੈ ਜੀ। ਛੋਟੇ ਗਰੁੱਪ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਬੈਠਣ ਦੀ ਇੱਕ ਤਰਤੀਬ ਹੈ। ਇਸ ਤਰ੍ਹਾਂ ਆਪਸ਼ਨ ਬੀ ਬਿਲਕੁਲ ਕਰੈਕਟ ਹੈ ਜੀ। ਆਪਣਾ ਨੈਕਸਟ ਕੁਐਸਚਨ ਲੈਂਦੇ ਹਾਂ ਜੀ। ਜਮਾਤ ਵਿੱਚ ਅੱਖਰ ਗਿਆਨ ਦੀ ਸ਼ੁਰੂਆਤ ਕਿਹੜੇ ਅੱਖਰਾਂ ਤੋਂ ਕੀਤੀ ਜਾਣੀ ਚਾਹੀਦੀ ਹੈ? ਸਭ ਤੋਂ ਢੁਕਵਾਂ ਵਿਕਲਪ ਚੁਣੋ। ਇਨ ਪ੍ਰੀ ਪ੍ਰਾਇਮਰੀ ਕਲਾਸ ਨੌਲੇਜ ਆਫ ਲੈਟਰਸ ਸ਼ੁੱਡ ਬੀ ਸਟਾਰਟਡ ਫਰੋਮ ਵਿਚ ਲੈਟਰਸ? ਚੂਜ਼ ਦ ਮੋਸਟ ਐਪਰੋਪ੍ਰੀਏਟ ਆਪਸ਼ਨ। ਤਾਂ ਆਪਣਾ ਰਾਈਟ ਆਨਸਰ ਹੈ ਜੀ ਆਪਸ਼ਨ ਏ। ਜਿਹੜੇ ਅੱਖਰ ਬੱਚੇ ਦੁਆਰਾ ਵਰਤੇ ਜਾਂਦੇ ਸ਼ਬਦਾਂ ਵਿੱਚ ਵਾਰ ਵਾਰ ਆਉਂਦੇ ਹਨ ਉਹ ਜਿਹੜੇ ਅੱਖਰ ਨੇ ਜੀ ਉਹਨਾਂ ਅੱਖਰਾਂ ਦੇ ਜਿਹੜੇ ਗਿਆਨ ਦੀ ਆਪਣੇ ਕਹਿ ਸਕਦੇ ਹਾਂ ਜੀ ਅੱਖਰਾਂ ਦੇ ਗਿਆਨ ਦੇ ਵਿੱਚ ਉਹ ਅੱਖਰ ਨੇ ਜਿਹੜੇ ਉਹਨਾਂ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਜੀ ਉਹ ਪਹਿਲਾਂ ਸਿਖਾਏ ਜਾਣੇ ਚਾਹੀਦੇ ਨੇ। ਇਸ ਤਰ੍ਹਾਂ ਇਸ ਕੁਐਸਚਨ ਦੇ ਅਕੋਰਡਿੰਗ ਆਪਣੀ ਆਪਸ਼ਨ ਏ ਹੈ ਜਿਹੜੀ ਬਿਲਕੁਲ ਕਰੈਕਟ ਹੈ ਜੀ। ਨੈਕਸਟ ਕੁਐਸਚਨ ਲੈਂਦੇ ਹਾਂ ਜੀ। ਨੀਚੇ ਦਿੱਤੀਆਂ ਗਈਆਂ ਗਤੀਵਿਧੀਆਂ ਵਿੱਚੋਂ ਪਹਿਲੀ ਜਮਾਤ ਦੇ ਬੱਚਿਆਂ ਨੂੰ ਕ੍ਰਮ ਦੇ ਕੌਸ਼ਲ ਨੂੰ ਸਿਖਾਉਣ ਦੀ ਜ਼ਰੂਰਤ ਤੁਸੀਂ ਕਿਹੜੀ ਗਤੀਵਿਧੀ ਤੋਂ ਕਰੋਗੇ? ਟੂ ਟੀਚ ਦ ਸਕਿੱਲਸ ਆਫ ਅਸੈਂਡਿੰਗ ਐਂਡ ਡਿਸੈਂਡਿੰਗ ਔਰਡਰ ਟੂ ਦ ਚਿਲਡਰਨ ਆਫ ਫਸਟ ਕਲਾਸ, ਵਿੱਚ ਆਫ ਦ ਫੋਲੋਇੰਗ ਐਕਟੀਵਿਟੀਜ਼ ਵੁੱਡ ਯੂ ਚੂਜ਼ ਫਸਟ?
ਤਾਂ ਆਪਣਾ ਇਸ ਕੁਐਸਚਨ ਦੇ ਅਨੁਸਾਰ ਰਾਈਟ ਆਨਸਰ ਹੈ ਜੀ ਆਪਸ਼ਨ ਸੀ। 3 ਲਾਲ ਕਾਗਜ਼ ਦੀਆਂ ਵੱਖ ਵੱਖ ਲੰਬਾਈ ਵਾਲੀਆਂ ਪੱਟੀਆਂ ਦੀ ਤੁਲਨਾ ਕਰਨ ਲਈ ਉਹਨਾਂ ਨੂੰ ਕਹਾਂਗੇ ਜੀ। ਇਹ ਜਿਹੜੀ ਗਤੀਵਿਧੀ ਹੈ ਇਸ ਦੇ ਵਿੱਚ ਇਹ ਪਹਿਲੀ ਜਮਾਤ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਕ੍ਰਮ ਦੇ ਕੌਸ਼ਲ ਨੂੰ ਸਿਖਾਉਣ ਦੇ ਲਈ ਸ਼ੁਰੂਆਤ ਦੇ ਵਿੱਚ ਆਪਾਂ ਇਹ ਗਤੀਵਿਧੀ ਯੂਜ਼ ਕਰਾਂਗੇ। ਇਸ ਕੁਐਸਚਨ ਦੇ ਅਕੋਰਡਿੰਗ ਆਪਣੀ ਆਪਸ਼ਨ ਸੀ ਕਰੈਕਟ ਹੈ ਜੀ। ਲਾਸਟ ਕੁਐਸਚਨ ਲੈਂਦੇ ਹਾਂ ਜੀ, ਕਿਸ ਕਰਕੇ ਪਤਾ ਲੱਗਦਾ ਹੈ ਕਿ ਭਾਸ਼ਾ ਸ਼ਬਦਾਂ ਅੱਖਰਾਂ ਆਵਾਜ਼ਾਂ ਤੋਂ ਮਿਲ ਕੇ ਬਣੀ ਹੋਈ ਹੈ। ਡੈਸ਼ ਇਜ਼ ਦਾ ਰੈਕੋਗਨੀਸ਼ਨ ਦੈਟ ਲੈਂਗੁਏਜ ਇਜ਼ ਮੇਡ ਅਪ ਆਫ ਵਰਡਸ ਸਲੇਬਲਸ ਰਾਈਮਸ ਐਂਡ ਸਾਊਂਡਸ। ਆਪਣਾ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਏ। ਧੁਨੀ ਵਿਗਿਆਨ ਦੀ ਜਾਣਕਾਰੀ ਫੋਨੋਲੋਜੀਕਲ ਜਿਹੜੀ ਅਵੇਅਰਨੈਸ ਹੈ ਇਸ ਤੋਂ ਪਤਾ ਲੱਗ